ਪਹਿਲਾਂ ਤੁਹਾਡਾ ਜਿਹੜਾ ਸਿਰ ਦੁਖਦਾ ਸੀ ਤੁਹਾਡਾ ਸਿਰ ਸਾਰੇ ਗਰਦਨ ਦੇ ਪਿੱਛੇ ਸਾਰਾ ਭਾਰ ਹੈ ਹਾਂ ਮੈਂ ਤੁਹਾਡੇ ਥੈਰੇਪੀ ਕੀਤੀ ਹੈ ਹਾਂਜੀ ਪਹਿਲਾਂ ਨਾਲੋਂ ਤੁਹਾਡਾ ਹੁਣ ਸਿਰ ਹਲਕਾ ਹੋਇਆ ਹੋਇਆ ਜੀ ਹਲਕਾ ਹਾਂਜੀ ਸਾਰਾ ਦਿਨ ਰਹਿੰਦੀ ਹੈ ਟੈਨਸ਼ਨ ਸਿਰ ਦੇ ਵਿੱਚ ਸਿਰ ਤੇ ਸਾਰਾ ਦਿਨ ਰਹਿੰਦੀ ਹੈ ਕਿ ਮੈਂ ਕਦੇ ਰਾਤ ਨੂੰ ਜ਼ਿਆਦਾ ਨਹੀਂ ਦੇਰ ਸਿਰ ਜ਼ਿਆਦਾ ਹੁੰਦੀ ਇਹ ਸਾਰਾ ਦਿਨ ਵੀ ਰਾਤ ਵੀ ਸਾਰਾ ਦਿਨ ਹੁੰਦੀ ਸਾਰਾ ਦਿਨ ਹੁੰਦੀ ਰਹਿੰਦੀ ਹੈ ਜਿਗਰ ਮੇਰੇ ਖਾਣਾ ਮੇਰੇ ਖਾਣਾ ਮੇਰੇ ਆਉਂਦਾ ਸੀ मेरा हाथ हाथ से पैर भी तो मेरा तो दर्द शुरू हुई हाँ तो शुरू हो गया ये गैस चलती है दर्द बहुत ज़्यादा आज लीवर में प्रॉब्लम है कहीं गैस बन गई बहुत ज़्यादा वो गैस में तो देखिए सिर में जाती है ਹੁਣ ਪਹਿਲਾਂ ਨਾਲੋਂ ਤੁਹਾਨੂੰ ਸਿਰ ਹਲਕਾ ਲੱਗਣਾ हल्का हल्का लगेगा ਹੁਣ ਸਿਰ ਪੀੜ ਤਾਂ ਨਹੀਂ ਹੈਗੀ नहीं है जी ਇਹ ਤਾਂ ਦੇ ਸਿਰ ਦੇ ਪੁਆਇੰਟ ਆਪ ਵੀ ਕਰ ਸਕਦੇ ਜੀ ਠੀਕ ਹੈ ਇਹਨਾਂ ਨੂੰ ਦੱਸ ਸਕਦੇ तो मेरे चीज़ में हल्की बनाती हाँ दिमाग की कमजोरी और गैस बनती है ये अंदर गर्मी है सिर के अंदर पानी लाना है अच्छा वो तो बस मेरे देख मैं मर जाना कोई तो चक्कर आऊँगा ਹੁਣ ਤੁਸੀਂ ਕਰਨਾ ਤੁਹਾਨੂੰ ਆਪਾਂ ਮੈਡੀਸਿਨ ਜਿਹੜੀ ਦੇਣੀ ਹੈ ਤੁਸੀਂ 1 ਮਹੀਨਾ ਖਾਓ 1 ਮਹੀਨੇ ਬਾਅਦ ਤੁਸੀਂ ਸਾਨੂੰ ਦੱਸਣਾ ਤੁਹਾਡੇ ਜਿਹੜਾ ਆਪਾਂ ਦੁਬਾਰਾ ਇੱਥੇ ਚੈੱਕਅਪ ਕਰਾਂਗੇ ਕੀ ਤਾਂ ਕਿੰਨਾ ਕੁ ਤੁਸੀਂ ਠੀਕ ਹੋ ਗਏ ਜੇ ਤੁਸੀਂ 1 ਦਿਨ 'ਚ ਇੰਨਾ ਫਰਕ ਪੈ ਗਿਆ ਅੱਗੇ ਵੀ ਪਊਗਾ ਨਾ ਸਮਝੇ ਨਾ ਮੇਰੀ ਗੱਲ ਜੇ ਹੋ ਸਕਿਆ ਤੇ ਵਿੱਚੋਂ ਫਿਰ 1-2 ਵਾਰੀ ਫਿਰ ਆ ਜਾਓ 1-2 ਵਾਰ ਥੈਰੇਪੀ ਹੋਰ ਕਰਾ ਲਿਓ ਤੁਹਾਡੇ ਪੁਆਇੰਟ ਜਿਹੜੇ ਆ ਲੱਗਦਾ ਉਹਦੇ ਨਾਲ ਤੁਹਾਡੀਆਂ ਨਾੜਾਂ ਦੀ ਬਲੋਕੇਜ ਹੈ ਨਾ ਉਹ ਖੁੱਲ੍ਹ ਗਈ ਜਿਹੜੀਆਂ ਨਾੜਾਂ ਬਲੋਕ ਹੋ ਰਹੀਆਂ ਨਾ ਤੁਹਾਡੀ ਟੈਨਸ਼ਨ ਨਾਲ ਇੱਥੇ ਤੁਹਾਡੀ ਦਿਮਾਗ ਦੇ ਜਿੱਥੇ ਜਿਹੜੀ ਨਾੜੇ ਇੱਥੋਂ ਨਾੜ ਹੈ ਨਾ ਤੁਹਾਡੀ ਖੁੱਲ੍ਹੀ ਹੋਈ ਆ ਖੁੱਲ੍ਹੀ ਹੋਈ ਕਾਫੀ ਜ਼ਿਆਦਾ ਅਤੇ ਟੈਨਸ਼ਨ ਨਹੀਂ ਘਟਾਓ ਅਤੇ ਆਪਣੇ ਆਪ ਨੂੰ ਇਹ ਕਹੋ ਕਿ ਮੈਂ ਠੀਕ ਹਾਂ ਮੈਂ ਟੈਨਸ਼ਨ ਨਹੀਂ ਲੈਣੀ ਠੀਕ ਹੈ ਅਤੇ ਗੈਸ ਦੀ ਅਤੇ ਤੁਹਾਡੇ ਜਿਹੜੀ ਗੈਸ ਚੜ੍ਹਨ ਦੀ ਹੈ ਅਤੇ ਲੀਵਰ ਦੀ ਉਹਦੀ ਤੁਹਾਨੂੰ ਆਪਾਂ ਮੈਡੀਸਿਨ ਦੇ ਦਿੰਦੇ ਜਿਹੜਾ ਸਿਰ ਆ ਉਹਦੀ ਵੀ ਆਪਾਂ ਤੁਹਾਨੂੰ ਟੈਨਸ਼ਨ ਫਰੀ ਕਰਨ ਦੀ ਆਪਾਂ ਮੈਡੀਸਿਨ ਦੇ ਦਿੰਦੇ ਆਯੁਰਵੈਦਿਕ ਮੈਡੀਸਿਨ ਪਰ ਇਹਨੂੰ 3 ਤੋਂ 4 ਮਹੀਨੇ ਲਗਾਤਾਰ ਖਾਂਦੇ ਰਹਿਣਾ ਜਿਹੜੇ ਬਿਮਾਰੀ ਜੜੋਂ ਨਿਕਲਦੀ ਲੇਕਿਨ ਤੁਸੀਂ ਇਹਨੂੰ 2-4 ਵਾਰੀ 3-4 ਵਾਰੀ ਮੇਰੇ ਕੋਲ ਫਿਰ ਆ ਕੇ ਆਪਣੇ ਪੁਆਇੰਟ ਜਿਹੜੇ ਆ ਉਹ ਉਹ ਇਹਦੇ ਕਰਕੇ ਆ ਕਮਜ਼ੋਰੀ ਕਰਕੇ ਆ ਮੇਰੀ ਗੈਸ ਬਣ ਰਹੀ ਇਹਦੇ ਕਰਕੇ ਠੀਕ ਹੋ ਜੀ ਹੁਣ ਤੁਹਾਨੂੰ ਪਹਿਲਾਂ ਨਾਲੋਂ ਕੀ ਹੋ ਰਿਹਾ ਰਿਲੈਕਸ ਫੀਲ ਹੋ ਰਿਹਾ ਨਾ ਹਲਕਾ ਬਣ ਆ ਰਿਹਾ हल्का बन ठीक है ਢਿੱਲਾ ਛੱਡੋ ਗਰਦਨ ਢਿੱਲਾ ਛੱਡੋ चली चलो चली चलो लंबा खा लो चली चलो जब पटाखे निकले ना हाँ जी चली चलो लंबा खा लो जिले का गोदाम दर्शन करता आज जी चीज़ है जी तोड़नी है तो सारी एक ही का की प्रॉब्लम है ठीक हो जाएगी हां देखो आ जरा है कितनी करनी है बस कितने मिनट हाँ उठ के देखो इधर आप लत तक कितना फर्क है हाँ जी आ पैर आ लत छोटी हुई हुई है पर वो इधर दर्द होंदी दर्द ताही इधर होंदी है हाँ जी क्योंकि आ लत छोटी हुई गई आ लत लंकी हुई है हाँ जी ठीक है ना हाँ जी ते हुणे ठीक कर देने एडजस्टमेंट कर देनी है ठीक है तो आओ गोटा कहंदे हाँ जी हाँ भार भूर नहीं ज़्यादा चुकते नहीं वीरे मैं मोटरसाइकिल तो भी देखती हूँ डिग्गी ही होते करके पहला तो नहीं है पहला नहीं है भी मैंने ये गोटे
ਸੋਚ ਵੀ ਹੋਈ ਹੈ। ਸੋਚ ਵੀ ਜੇ ਵੀਰੇ ਥੋੜੀ ਜਿਹੀ ਦਰਦ ਹੈ ਨਹੀਂ ਪਈ। ਬਸ ਹੁਣ। ਇਹ ਢਿੱਲੀ ਤਾਂ ਛੱਡ ਕੇ ਦੇ, ਦੇ ਲੱਤ ਢਿੱਲੀ ਛੱਡ ਦੇ। ਮੈਨੂੰ ਕਿਤੇ ਉਦੋਂ ਦਾ ਪਤਾ ਹੁੰਦਾ ਮੈਂ ਜਾਣਾ ਨਹੀਂ ਆ ਕਰਦਾ ਉਹ ਆਏ ਵੀਰੇ ਆ ਜੇ ਉਹ ਲੰਬਾ ਸਾਹ ਲਓ, ਛੱਡ ਦਿਓ, ਲੰਬਾ ਸਾਹ ਲਓ, ਛੱਡ ਕੇ ਫਿਰ ਸਾਹ ਨਹੀਂ ਲੈਣਾ, ਫਿਰ ਲੰਬਾ ਸਾਹ ਲਓ, ਛੱਡ ਦਿਓ। ਆ ਵੇਖੋ ਖਿੱਚ ਆ ਵੇਖੋ ਢਿੱਲੀ ਛੱਡ ਦਿਓ ਲੱਤ। ਆ ਵੇਖੋ ਕਿੰਨਾ ਵੱਜਦਾ ਆ ਵੇਖੋ ਇਹ ਇੱਥੋਂ ਤੱਕ ਪੀੜ ਹੁੰਦੀ ਹੈ ਵੀਰੇ ਇੱਧਰ ਬਹੁਤ ਦਰਦ ਹੁੰਦੀ ਹੈ ਪਟੇਲਾ ਹੁੰਦਾ, ਗੋਡੇ ਦਾ ਪਟੇਲਾ ਹੁੰਦਾ। ਵੀਰੇ ਇੱਕ ਮੇਰੇ ਨਾ ਮਾਮੇ ਦੀ ਕੁੜੀ ਆ ਤੇ ਉਹਦਾ ਕੀ ਤੋਰ ਵੀ ਬਦਲੀ ਗਈ ਆ ਤੇ ਆਹ ਨੱਕ ਤੋਂ ਸਲਮਾਨ ਹੀ ਆਉਂਦਾ ਪਤਾ ਨਹੀਂ ਕਿੰਨਾ ਚਿਰ ਹੋ ਗਿਆ ਤੇ ਜੇ ਲਿਆਈਏ ਤੇ ਢਿੱਲੀ ਛੱਡ ਦਿਓ, ਢਿੱਲੀ ਛੱਡ ਦਿਓ, ਢਿੱਲੀ ਛੱਡ ਦਿਓ, ਹਾਂ ਢਿੱਲੀ ਛੱਡ ਦਿਓ, ਢਿੱਲੀ ਛੱਡ ਦਿਓ, ਜਾਣ ਦੇ ਤੁਹਾਡੇ ਚਲੇ ਜਾਣ, ਢਿੱਲੀ ਛੱਡ ਦਿਓ, ਢਿੱਲਾ ਛੱਡ ਦਿਓ, ਢਿੱਲੀ ਲੰਬਾ ਸਾਹ ਲਓ, ਛੱਡ ਦਿਓ, ਢਿੱਲੀ ਛੱਡ ਦਿਓ, ਢਿੱਲੀ ਛੱਡ ਦਿਓ, ਲੰਬਾ ਸਾਹ ਲਓ, ਲੰਬਾ ਸਾਹ ਲਓ। ਆ ਦੇਖੋ ਹੁਣ ਪੈਰ ਹਾਂਜੀ